ਦਿਨਰਾਜ ਸਿੰਘ ਸਾਡੇ ਪਦਮ ਸ਼੍ਰੀ ਸ਼੍ਰੀ ਪਿਆਰੇ ਲਾਲ ਜੀ ਦਾ ਅੱਜ ਪਹਿਲੀ ਸਾ ਉਹਨਾਂ ਦੀ ਸ਼ਰਧਾਂਜਲੀ ਸਮਾਰੋਹ ਅੱਜ ਮਨਾਇਆ ਜਾ ਰਿਹਾ ਇੱਥੇ ਛਿਆਟੇ। ਸਾਰੇ ਇਲਾਕਾ ਨਿਵਾਸੀਆਂ ਵੱਲੋਂ ਉਹਨਾਂ ਦੇ ਪਰਿਵਾਰ ਵੱਲੋਂ ਅੱਜ ਸਮਾਰੋਹ ਚੱਲ ਰਿਹਾ ਇੱਥੇ। ਕਿੰਨੀ ਕੁ ਕਮੀ ਮਹਿਸੂਸ? ਬਹੁਤ ਜ਼ਿਆਦਾ ਘਾਟਾ ਉਹਨਾਂ ਦੇ ਜਾਣ ਦਾ ਘਾਟਾ, ਸ਼ਾਇਦ ਰਹਿੰਦੀ ਦੁਨੀਆ ਤੱਕ ਪੂਰਾ ਨਹੀਂ ਹੋ ਸਕਦਾ। ਇੰਨੀ ਵਧੀਆ ਸੁਭਾਅ ਦੇ ਮਾਲਕ, ਆਵਾਜ਼ ਉਹਨਾਂ ਨੂੰ ਗੋਡ ਗਿਫਟ ਪਰਮਾਤਮਾ ਨੂੰ ਬਖਸ਼ੀ, ਜੋ ਸ਼ਾਇਦ ਹੀ ਕਿਤੇ ਕਰਮਾਂ ਭਾਗਾ ਨਾ ਕੋਈ ਗੋਡ ਪਰਮਾਤਮਾ ਧਰਤੀ 'ਤੇ ਭੇਜਦੇ ਇਹੋ ਜਿਹੀ ਆਵਾਜ਼ ਨੂੰ। ਜੀ ਮੇਰਾ ਨਾਮ ਸਤਪਾਲ ਵਡਾਲੀ, ਮੈਂ ਆਪਣੇ ਫਾਦਰ ਸਾਹਿਬ ਉਹਨਾਂ ਦੀ ਪਹਿਲੀ ਬਰਸੀ ਦਾ ਪ੍ਰੋਗਰਾਮ ਅਸੀਂ ਹਰ ਸਾਲ ਕਰਵਾਇਆ ਕਰਾਂਗੇ। 100 ਬਰਸੀ ਆ ਜਿਹੜੀ ਫਾਦਰ ਸਾਹਿਬ ਤਿਆਰ ਕਰਨ ਵਾਲੇ ਆਏ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਟੀ ਵੀ ਚੈਨਲ ਵਾਲੇ, ਹੋਰ ਵੀ ਜਿਹੜੇ ਬਹੁਤ ਕਲਾਕਾਰ ਸਿੰਗਰ ਆ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਕਮੀ ਬਹੁਤ ਜ਼ਿਆਦਾ ਹੋ ਰਹੀ ਹੈ, ਮੈਂ ਨਹੀਂ ਸਾਰੇ ਹਿੰਦੁਸਤਾਨ ਨੂੰ ਕਮੀ ਹੋ ਰਹੀ ਹੈ ਇਸ ਚੀਜ਼ ਦੀ। ਉਹਨਾਂ ਦੇ ਜੋ ਸੂਫੀ ਜਿਹੜਾ ਉਹਨਾਂ ਦੀ ਇੱਕ ਲਾਈਨ ਸੀ ਉਹ ਘੱਟ ਹੋ ਗਈ ਹੈ, ਪਰ ਲੇਕਿਨ ਉਹਨਾਂ ਨੂੰ ਬਹੁਤ ਲੋਕ ਯਾਦ ਕਰਦੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੂੰ ਯਾਦ ਕਰਨ ਵਾਸਤੇ ਮੈਂ ਬਰਸੀ ਦਾ ਪ੍ਰੋਗਰਾਮ ਹਰ ਸਾਲ ਕਰਵਾਇਆ ਕਰਾਂਗਾ। ਮੇਰਾ ਨਾਂ ਸ਼ਰਨਜੀਤ ਸਿੰਘ ਆ, ਮੈਂ ਪੇਸ਼ੇ ਤੋਂ ਪੱਤਰਕਾਰ ਹਾਂ, ਰਾਈਟਰ ਹਾਂ, ਅਤੇ ਮੈਂ ਗਾਣੇ ਲਿਖਦਾ, ਫਿਲਮਾਂ 'ਚ ਵੀ ਲਿਖਦਾ। ਪਿਆਰੇ ਲਾਲ ਵਡਾਲੀ ਹੋਣੀ ਉਹਨਾਂ ਨੇ ਮੇਰੀ ਮੁਲਾਕਾਤ 1990 'ਚ ਹੋਈ। ਮੈਂ ਇੱਕ ਟੀ ਵੀ ਸੀਰੀਅਲ ਲਿਖਿਆ ਸੀ ਜਮੀਰ ਦੀ ਆਵਾਜ਼ ਦੂਰਦਰਸ਼ਨ ਦਾ, ਉਹਦੀ ਸ਼ੂਟਿੰਗ 'ਤੇ ਮੈਂ ਇਹਨਾਂ ਦਾ ਗਾਣਾ ਸੁਣਿਆ ਘੁੰਗੜ ਚੁੱਕੋ ਏ ਸੱਜਣਾ ਟੇਪ 'ਤੇ, ਅਤੇ ਮੈਂ ਇਹਨਾਂ ਨੂੰ ਕੋਂਟੈਕਟ ਕੀਤਾ। ਇਹ ਫਿਰ ਕਹਿਣ ਲੱਗੇ ਸਾਡੇ ਵਾਸਤੇ ਸੂਫੀ ਲਿਖੋ। ਮੈਂ ਇਹਨਾਂ ਨੂੰ ਗਾਣਾ ਲਿਖ, ਇਹਨਾਂ ਨੇ ਉਹ ਗਾਣਾ ਗਾਇਆ, ਉਹ ਗਾਣਾ ਹੈਗਾ ਸੀ ਵਜ਼ੂ ਭੁੱਲਿਆ ਨਮਾਜ਼ਾਂ ਸਾ ਛੱਡੀਆਂ ਜਦੋਂ ਤੇਰਾ ਦਰ ਮੱਲਿਆ, ਕਿਸੇ ਹੋਰ ਅੱਗੇ ਝੋਲੀਆਂ ਨਾ ਅੱਡੀਆਂ ਜਦੋਂ ਤੇਰਾ ਦਰ ਮੱਲਿਆ। ਉਹਦੇ ਬਾਅਦ ਫਿਰ ਇਹਨਾਂ ਦਾ ਮੇਰੇ ਵੱਲ ਆਉਣਾ ਜਾਣਾ ਹੋ ਗਿਆ। ਪਿਆਰੇ ਲਾਲ ਹੋਣੀ ਹਰ ਮਹੀਨੇ 2 ਮਹੀਨੇ ਬਾਅਦ ਮੇਰੇ ਕੋਲ ਘਰ ਆਉਂਦੇ ਸੀ, ਨਵਾਂ ਕਲਾਮ ਲੈ ਕੇ ਜਾਂਦੇ ਸੀ, ਉਹ ਫਿਰ ਗਾਉਂਦੇ ਸੀ। ਇੱਕ ਇਹਨਾਂ ਨੇ ਮੇਰਾ ਗਾਇਆ ਬਹੁਤ ਜਿਹੜਾ ਹਿੱਟ ਕੀਤਾ, ਤੂੰ ਜੇ ਤੱਕਿਆ ਤੋ ਐਸਾ ਲੱਗਾ ਮੁਝਕੋ ਜੈਸੇ ਮੇਰੀ ਈਦ ਹੋ ਗਈ, ਇੱਕ ਪਲ ਮੈਂ ਹਜ਼ਾਰੋਂ ਅੱਜ ਹੋ ਗਏ ਜਬ ਤੇਰੀ ਈਦ ਹੋ ਗਈ। ਫਿਰ ਇਹਨਾਂ ਨੇ ਇੱਕ ਮੇਰਾ ਕੀਤਾ, ਜਦ ਦੇਖਾ ਮੈਨੂੰ ਯਾਰ ਕਾ ਨਜ਼ਾਰਾ ਤੇ ਯਾਰ ਵਿੱਚੋਂ ਰੱਬ ਦਿਸਿਆ। ਫਿਰ ਇਹ ਕੀਤਾ, ਤੂੰ ਇੱਧਰ ਦੇਖ ਲਓ ਜਾਂ ਉੱਧਰ ਦੇਖ ਲਓ, ਮੌਲਾ ਹਰ ਤਾਂ ਤੂੰ ਜਿੱਧਰ ਦੇਖ ਲਓ। 2-3 ਹੋਰ ਗਾਏ ਮੇਰੇ ਜ਼ਿਹਨ 'ਚ ਨਹੀਂ ਆ ਸਕਦੇ। ਇਹਨਾਂ ਦੀ ਬਦੌਲਤ ਮੈਨੂੰ ਵੱਡੀ ਫਿਲਮ 'ਚ ਕੰਮ ਮਿਲਿਆ, ਉਸ ਫਿਲਮ 'ਚ ਰਾਹਤ ਫਤਿਹ ਅਲੀ ਖਾਨ ਨੇ ਸਾਹਿਬ ਮੇਰਾ ਗਾਣਾ ਗਾਇਆ। ਉਹ ਫਿਲਮ ਹੈਗੀ ਆ ਤੂੰ ਹੀ ਤੋਤੀ ਬਣ ਰਹੀ ਆ ਭਾਵੇਂ, ਅਭਿਸ਼ੇਕ ਬੱਚਨ ਵਿਦਿਆ ਬਾਲਨ ਉਹ 'ਚ ਲੀਡ 'ਚ ਨੇ, ਰਾਹਤ ਫਤਿਹ ਅਲੀ ਖਾਨ ਸਾਹਿਬ ਗਾ ਕੇ ਗਏ ਉਹ ਗਾਣਾ ਮੇਰਾ। ਉਹਦਾ ਮੈਨੂੰ ਫਿਲਮ ਇੰਡਸਟਰੀ 'ਚ ਬਹੁਤ ਕੰਮ ਮਿਲਿਆ। ਇਸ ਤੋਂ ਇਲਾਵਾ ਲਖਵਿੰਦਰ ਦੇ ਵੀ ਮੇਰੇ 3 ਗਾਣੇ ਚੱਲਦੇ ਪਏ ਆ ਇਸ ਵੇਲੇ, ਕਮਲੀ ਰਮਲੀ, ਰੋਗ ਇਸ਼ਕੇ ਦਾ, ਖੈਰ ਦੀ ਦਿਵਾਲੀ। ਮੇਰਾ 300 ਗਾਣਾ ਹੁਣ ਤੱਕ ਰਿਕਾਰਡ ਹੋਇਆ, ਮੈਂ 10 ਕਿਤਾਬਾਂ ਲਿਖੀਆਂ ਨੇ, 13 ਸੀਰੀਅਲ ਟੈਲੀਕਾਸਟ ਹੋਏ ਮੇਰੇ ਲਿਖੇ ਹੁਣ ਤੱਕ। ਕਮੀ ਮੇਰਾ ਰੋਣ ਨੂੰ ਦਿਲ ਕਰਦਾ, ਮੈਂ 4-5 ਵਾਰੀ ਰੋ ਚੁੱਕਾ ਗੱਡੀ 'ਚ ਆਉਂਦਾ ਵੀ ਤੇ ਇੱਥੇ ਬੈਠਾ ਵੀ। ਪੂਰੀ ਵਰਲਡ ਦੇ ਪ੍ਰਸ਼ੰਸਕ ਨੇ ਮੈਨੂੰ ਫੋਨ ਆਉਂਦੇ ਨੇ ਭਈ ਪਿਆਰਾ ਗਿਆ ਤੇ ਗਾਇਕੀ ਗਈ। ਮੈਂ ਕਿਹਾ ਨਹੀਂ, ਵੱਡੇ ਭਾਅ ਜੀ ਅਜੇ ਬਹੁਤ, ਲਖਵਿੰਦਰ ਵੀ ਨਾਲ ਹੈਗਾ, ਉਹ ਵੀ ਸਾਥ ਦਿੰਦਾ ਪੂਰਾ, ਉਹ ਵੀ ਕਰੇਗਾ। ਮੈਸੇਜ ਕੀ ਦੇਣਾ ਚਾਹੁੰਦੇ? ਮੈਸੇਜ ਇਹ ਦੇਣਾ ਚਾਹੁੰਦਾ ਸਰੋਤਿਆਂ ਨੂੰ ਕਿ ਕਲਾਕਾਰਾਂ ਦੀ
ਕਲਾਕਾਰ ਨੂੰ ਆਪਣੇ ਦਿਲ 'ਚ ਬਿਠਾਈ ਰੱਖਣ ਅਤੇ ਜਿਹੜੇ ਕਲਾਕਾਰ ਸੱਚਮੁੱਚ ਕਲਾਕਾਰ ਨੇ ਉਹਨਾਂ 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 ਨੂੰ ਜ਼ਿੰਦਾ ਰੱਖਣ ਲਈ ਉਹਨਾਂ ਦਾ ਵੱਧ ਤੋਂ ਵੱਧ ਮਾਣ ਕਰਨ। ਪਿਆਰੇ ਲਾਲ ਦੀ ਕਮੀ ਜਦੋਂ ਚਲਾ ਜਾਂਦਾ ਬੰਦਾ ਨਾ, ਸਿਆਣੇ ਕਹਿੰਦੇ ਜਾਂ ਵਾਹ ਪਿਆ ਪਤਾ ਲੱਗਦਾ ਜਾਂ ਰਾਹ ਪਿਆ ਲੱਗਦਾ, ਅਤੇ ਜਦੋਂ ਕੋਈ ਚਲਾ ਜਾਂਦਾ ਤਾਂ ਫਿਰ ਯਾਦ ਆਉਂਦਾ, ਨਹੀਂ ਤਾਂ ਪਹਿਲਾਂ ਨਹੀਂ ਮੰਨਦੇ ਅਤੇ ਪਤਾ ਤਾਂ ਇਹ ਹੁੰਦਾ ਹੈ ਵੀ ਯਾਰ ਇਹਨੂੰ ਕਹਿੰਦੇ ਨੇ ਵੀ ਉਹਦਾ ਬਹੁਤ ਜਿਹੜਾ ਇਹਨੂੰ ਕਹਿੰਦੇ ਨੇ ਵੀ ਸਾਨੂੰ ਮਹਿਸੂਸ, ਇਹ ਘਾਟਾ ਪੂਰਾ ਨਹੀਂ ਹੋ ਸਕਦਾ। ਜੀਨਾ ਬਿਗਾ ਜੀਨਾ ਜੀਨਾ ਬਿਗਾ ਜੀਨਾ ਤੇਰੀ ਚੌਖਟ ਮੇਰਾ ਮਦੀਨਾ ਕਹੀਂ ਔਰ ਨਾ ਸਜਦਾ ਗੁਬਾਰਾ ਅਸਾਂ ਤੇ ਤੈਨੂੰ ਰੱਬ ਮੰਨਿਆ ਤੂੰ ਮੰਨੇ ਜਾਣਾ ਤੂੰ ਮੰਨੇ ਜਾਣਾ ਓ ਤੂੰ ਮੰਨੇ ਜਾਣਾ ਹੈ ਮਨ ਦਿਲਦਾਰਾ ਅਸਾਂ ਤੇ ਤੈਨੂੰ ਰੱਬ ਮੰਨੇ। ਠੀਕ ਹੈ ਠੀਕ ਹੈ ਬਹੁਤ ਵਧੀਆ ਦੱਸ।